हाँ जी प्यारे दोस्तों, की हाल चाल ने। होपफुली सारे ठीक ठाक होंगे। तो अज आपां रहमत नूं लै के आए हाँ फार्म वन दे विच। जदों आपां इंडिया आउंदे हाँ जां साडा बचपन जिहड़ा बीतिया उहदे विच, तो आपां वेखी हैं सारा कुछ, कुक्कड़ ते भेडां ते छए ते कट्टे वछे सारा कुछ वेख्या आपां। पर बाहर रहिंदे बच्चियां नूं ये सब विखाउणा बड़ा जरूरी हो जाता। ते इत्थे बहुत सारे बच्चे आउंदे आ, सारे स्कूलों के विचों भी इत्थे बच्चियां नूं दस दे कि किद्दां वेखो ये तार किद्दां चोंदे आ, ते जां अपने हाथ नाल रहमत चो के वेख रही है। ते चीज़ां इंडिया दे विच ते आपां रोज़ करदे हाँ, पर इत्थे सानूं वेखण नूं नहीं मिलदियां। ते इत्थे फिर इदां ही सानूं इदां दे फार्मां 'च जा जा के ते फिर ये चीज़ां वेखन नूं मिलदियां। ते रहमत दे नाल नाल होर भी काफ़ी स्कूल दे बच्चे इत्थे आए, मैं भी चौके वेखी काफ़ी दिनों बाद। ते गाई ने बिल्कुल भी पछंडा नहीं मारिया, ते बहुत वधिया तरीके दे नाल ये सारा कुछ दिखाउंदे आ, समझाउंदे आ। ते फिर उस तों बाद आ छए, ते इन्हां नूं भी काफ़ी इंजॉय किया। रहमत नूं डर नहीं लगता बिल्कुल भी, ते इन्हें तो बिल्कुल पूरा इंजॉय किया। ते बड़ा वधिया इन्होंने सारा इको जगह दे उत्ते सारे ही जानवर जिहड़े उह इकट्ठे कीते हुए आ, विच ही छे आ विच ही दूजे जानवर भी आ। ओ तेरा पला जे नहीं ते ये तो डरती नहीं बिल्कुल भी, इहनूं तो बड़ा अहीं कहा भी ना बहुता लागे लागे जा, पर ये नहीं डरती प्रभा। ये तो जाके तो आ वेखो किद्दां बहुत ज़्यादा जानवर भी जिहड़े आ वो बंदियां दे नाल इन्ना ज़्यादा प्यार करदे, उहनां नूं भी पता वा भी आपां इन्हां तों डरना नहीं आ जां इन्हां ने कुछ कहना नहीं आ। ते साडे वाले ते बस जां दे, बहुत बुरा हाल होया हुंदा बेचारिआं दा डर डर के ही। फिर इन्हां ने आ के ट्रैक्टर लाया बाहर, ते ट्रैक्टर ते भी रहमत ने पूरियां फोटोआं खिचाईआं चंगे तरीके दे नाल। ते फिर आ वेखो इक छोटा जिहा इहदे दे मगर मगर भी मगर मगर भज्जी फिरदी बतकां। ये सारा कुछ इक्को ही बंदे ने एक फार्म दे विच तैयार करके रखिया, जिथे कि सारे ही बच्चे स्कूलों के छुट्टियां दे विच जां उदां भी किसी ने जाना होवे ते जा सकदे हैं। बहुत वधिया फार्म बन करके एक जगह वा, ते बहुत वधिया। होर भी अगे जानवर आउणगे तुहानूं विखाउने आ, और टर्की आ आ बतकां वा, होर इहदे 'च कंगारू भी हैगे आ। ते आ एक थोड़ा जिहा फूड मिलदा इत्थे, ਤੁਸੀਂ 5 ਕੁ ਡਾਲਰ ਦੇ ਕੇ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਗਾਜਰਾਂ ਹੁੰਦੀਆਂ ਵਾ, ਥੋੜ੍ਹੀ ਜਿਹੀ ਫੀਡ ਜੀ ਹੁੰਦੀ ਆ, ਅਤੇ ਇਹ ਸਾਰਾ ਕੁਝ ਤੁਸੀਂ ਪੈਸੇ ਦੇ ਕੇ ਲੈ ਸਕਦੇ ਆ, ਅਤੇ ਇਹਨਾਂ ਨੂੰ ਫੀਡ ਕਰ ਸਕਦੇ ਆ। ਅਤੇ ਆ ਹਿਰਨ ਤਾਂ ਮੈਂ ਆਪ ਹੀ ਨਹੀਂ ਲਾਗਿਓ ਪਹਿਲੀ ਵਾਰੀ ਵੇਖੇ, ਮੈਂ ਕਦੀ ਨਹੀਂ ਹਿਰਨ ਇੰਨਾ ਜ਼ਿਆਦਾ ਨਹੀਂ ਲਾਗੋਂ ਕਦੀ ਵੇਖਿਆ। ਆ ਭੇਡਾਂ ਭੂਡਾਂ ਤਾਂ ਚਲੋ ਨੋਰਮਲ ਹੀ ਹੁੰਦੀਆਂ, ਆਪਣੇ ਪੰਜਾਬ ਦੇ ਵਿੱਚ ਵੀ ਭੇਡਾਂ ਹੈਗੀਆਂ, ਪਰ ਆ ਹਿਰਨ ਮੈਂ ਨਹੀਂ ਇੰਨੀ ਲਾਗੋਂ ਕਦੀ ਵੇਖਿਆ ਸੀ, ਅਤੇ ਇੱਥੇ ਹੀ ਮੈਂ ਪਹਿਲੀ ਵਾਰੀ ਵੇਖਿਆ। ਅਤੇ ਉਹ ਵਿਚਾਰਾ ਭੇਡੂ ਹੀ ਹੈਗਾ ਜੇ, ਆਹ ਵੇਖੋ ਬੱਕਰਾ। ਇਹ ਰਹਿਮਤ ਨਹੀਂ ਬਿਲਕੁਲ ਵੀ ਡਰਦੀ, ਇਹ ਤਾਂ ਕਹਿੰਦੀ ਵੀ ਬਸ ਪਰੇ ਹੋ ਜਾਓ ਹੁਣ, ਅਗਲਾ ਭਾਵੇਂ ਦੰਦੀ ਵੱਢ ਦੇ। ਅਤੇ ਇਹ ਨਹੀਂ ਡਰਦੀ ਬਿਲਕੁਲ ਵੀ। ਅਤੇ ਇੱਦਾਂ ਬਸ ਤੁਸੀਂ ਇਹਨਾਂ ਨੂੰ ਫੀਡ ਕਰਾ ਸਕਦੇ ਹਾਂ, ਗਾਜਰਾਂ ਜਾਂ ਹੋਰ ਨਿੱਕੜ ਸੁੱਕੜ ਕਿੰਨਾ ਕੁਛ ਹੀ ਹੁੰਦਾ ਇਹਦੇ ਵਿੱਚ, ਹੋਰ ਵੀ ਨਿੱਕੀਆਂ ਨਿੱਕੀਆਂ ਚੀਜ਼ਾਂ। ਅਤੇ ਬਸ ਇਹਨੂੰ ਪੇਡੂ ਨੂੰ ਇੱਦਾਂ ਤੁਸੀਂ ਫੀਡ ਕਰ ਦਿਓ, ਫਿਰ ਇਹਨੂੰ ਹੋ ਗਿਆ ਤਾਂ ਫਿਰ ਅੱਗੇ ਤੁਰ ਪਓ। ਅਤੇ ਇਸੇ ਤਰੀਕੇ ਨਾਲ ਹੀ ਆਪਾਂ ਸਾਰੀ ਦਿਹਾੜੀ ਇੱਥੇ ਬਿਤਾ ਸਕਦੇ ਹਾਂ। ਚਾਹ ਪਾਣੀ ਪੀਣ ਵਾਸਤੇ ਵੀ ਉੱਥੇ ਜਗ੍ਹਾ ਹੈਗੀ ਆ, ਉੱਥੇ ਆਪਾਂ ਚਾਹ ਪਾਣੀ ਪੀ ਸਕਦੇ ਹਾਂ। ਇਹਨੂੰ ਖਵਾ ਕੇ ਅਤੇ ਫਿਰ ਆਪਾਂ ਅੱਗੇ ਵਧਣਾ ਹੁਣ। ਅਤੇ ਆਓ ਵੇਖੋ ਹੁਣ ਭੇਡ ਵੱਲ ਹੋ ਗਈ ਜੇ, ਇਹ ਨਹੀਂ ਰੁਕਦੀ, ਇਹਦੀ ਸਾਹ ਲੈਂਦੀ। ਲੈ ਵੇਖ ਲਾਗੋਂ ਬਿਲਕੁਲ, ਓਏ ਤੇਰਾ ਭਲਾ ਜੇ ਨਹੀਂ। ਅਤੇ ਇਹ ਨਹੀਂ ਬਿਲਕੁਲ ਵੀ ਡਰਦੀ। ਫਿਰ ਬਸ ਆਪਾਂ ਇੱਥੋਂ ਇਹਨੂੰ ਖਵਾ ਕੇ ਅਤੇ ਅੱਗੇ ਤੁਹਾਨੂੰ ਹੋਰ ਵਿਖਾ ਲਦੇ ਹਾਂ। ਅਤੇ ਫਿਰ ਉਸ ਤੋਂ ਬਾਅਦ ਆਪਾਂ ਹਿਰਨ ਵੇਖੇ। ਆ ਵੇਖੋ ਇੰਨੀ ਲਾਗੋਂ ਹਿਰਨ ਜੇ ਤੁਸੀਂ ਵੀ ਵੇਖਿਆ ਵਾ ਤਾਂ ਜ਼ਰੂਰ ਦੱਸਿਓ। ਇਹ ਮੁੜ ਕੇ ਅੱਗੇ ਅੱਗੇ ਆਈ ਜਾਂਦਾ, ਹੁਣ ਹੋਰ ਵੀ ਖਾਣ ਨੂੰ ਮੰਗੀ ਜਾਂਦਾ। ਹੁਣ ਇੰਨਾ ਜ਼ਿਆਦਾ ਤਾਂ ਪੈਕਟ ਵੱਡਾ ਹੁੰਦਾ ਨਹੀਂ ਆ। ਉਹ ਕੁੱਕੜ ਵੇਖੋ ਕਿੱਡੇ ਵਧੀਆ ਪਿਛਲੇ ਪਾਸੇ,
ਆ ਵੇਖੋ ਕਲਗੀ ਵਾਲੇ ਕੁੱਕੜ ਪੂਛਲ ਵਾਲੇ ਆਪਣੇ ਉੱਥੇ ਨੋਰਮਲ ਹੁੰਦੇ ਆ, ਇਹ ਵੀ ਹੁੰਦੇ ਮੇਰੇ ਹਿਸਾਬ ਨਾਲ, ਇਹ ਵੀ ਕਈਆਂ ਕਈਆਂ ਜਗ੍ਹਾ 'ਤੇ ਉੱਥੇ ਹੁੰਦੇ ਆ, ਪਰ ਇਹਨਾਂ ਨੇ ਆਪਣੇ ਹਿਸਾਬ ਨਾਲ ਉਹ ਟਰਕੀ ਆ ਅਤੇ ਉਹਦੇ ਪਿੱਛੇ ਪਿੱਛੇ ਭੱਜ ਲਾ ਕਰੀਏ, ਉਹਦੇ ਪਿੱਛੇ ਪਿੱਛੇ ਨਹੀਂ ਇਹ ਤਾਂ ਮੋਰ ਆ, ਮੋਰਨੀਆਂ ਵਾ ਅਤੇ ਆਹ ਤਾਂ ਤੁਹਾਨੂੰ ਪੰਛੀ ਪਤਾ ਹੀ ਆ ਕਿਹੜਾ, ਉੱਡਣ ਵਾਲਾ ਛਤਰ ਮੁਰਗ ਕਹਿੰਦੇ ਇਹਨੂੰ, ਬਹੁਤ ਵੱਡਾ ਸੀਗਾ ਅਤੇ ਮੈਂ ਸਗੋਂ ਲਾਗੇ ਗਿਆ ਅਤੇ ਮੇਰੇ ਵੀ ਪਿੱਛੇ ਪੈ ਚੱਲਿਆ ਸੀ ਅਤੇ ਬੜੀ ਮੁਸ਼ਕਿਲ ਤੋਂ ਮੈਂ ਭੱਜ ਕੇ ਅਤੇ ਆਪਣਾ ਖਹਿੜਾ ਛਡਾਇਆ, ਇੱਕਦਮ ਕੈਮਰੇ 'ਤੇ ਚੁੰਝ ਮਾਰ ਦੇਣ ਲੱਗਾ ਸੀ ਅਤੇ ਬੜੀ ਮੁਸ਼ਕਿਲ ਤੋਂ ਪਰੇ ਹੋ ਕੇ ਮੈਂ ਭੱਜਾਂ, ਇਹ ਲੱਗਾ ਸੀ ਮਾਰਨ ਇੱਥੇ, ਵੇਖਿਓ ਇੱਥੇ ਮਾਰੂਗਾ ਜ਼ਰੂਰ, ਮੈਂ ਬਿਲਕੁਲ ਲਾਗੇ ਚਲਾ ਗਿਆ ਸੀ ਇਹਦੇ ਅਤੇ ਲੱਗਾ ਸੀ ਕੈਮਰੇ ਨੂੰ ਚੁੰਝ ਮਾਰਨ, ਅਤੇ ਹੋ ਸਕਦਾ ਮੇਰੇ ਮਾਰ ਦਿੰਦਾ ਜ਼ੋਰ ਦੀ, ਧੌਣ ਬੜੀ ਲੰਬੀ ਵੇਖਣ ਨੂੰ ਲੱਗਦੀ ਲਾਗੇ ਛੋਟੀ, ਇਹ ਉਹ ਲੱਗਾ ਸੀ ਮਾਰਨ ਵੇਖਿਓ ਅਤੇ ਉਹ ਤੇਰੀ ਦੀ ਆ ਵੀ ਵਿਚਾਰਾ ਖੋਤਾ ਵੀ ਇੱਥੇ ਬੈਠਾ, ਇਹ ਵੀ ਵਿਚਾਰਾ ਆਪਣੇ ਕਰੀ ਜਾਂਦਾ ਰੌਣਕ ਮੇਲਾ ਇੱਥੇ ਖਲੋਤਾ, ਆਪਣੇ ਇੰਡੀਆ ਨਾਲੋਂ ਤੇਰੀ ਜਾਨ ਸੌਖੀ ਇੱਥੇ। ਅਤੇ ਉਸ ਤੋਂ ਬਾਅਦ ਫਿਰ ਆ ਛੋਟੀਆਂ ਛੋਟੀਆਂ ਜਿਹੀਆਂ ਖੇਡਾਂ ਲਾਈਆਂ ਇਹਨਾਂ ਨੇ, ਅਤੇ ਇਹਦੇ ਵੀ ਤੁਸੀਂ $5 ਮੇਰੇ ਹਿਸਾਬ ਨਾਲ ਬਾਹਰ ਦੇਣੇ ਪੈਂਦੇ ਆ, ਅਤੇ ਬੱਚਿਆਂ ਨੂੰ ਤੁਸੀਂ ਲੈ ਕੇ ਇੱਥੇ ਆਓ ਅਤੇ ਫਿਰ ਇਹ ਮਸ਼ੀਨ ਤੁਸੀਂ ਚਲਾ ਸਕਦੇ ਆ, ਇੱਕ ਇਹ ਆ ਡਿਗਿੰਗ ਮਸ਼ੀਨ, ਇੱਕ ਹੋਰ ਹੈਗੀ ਆ, ਅਤੇ ਪਰ ਇਹ ਛੋਟੇ ਬੱਚਿਆਂ ਨੂੰ ਤਾਂ ਪਤਾ ਨਹੀਂ ਲੱਗਦਾ, ਹੁਣ ਇਹਨੂੰ ਮੈਂ ਹੈਲਪ ਕਰਦਾ ਪਿਆ ਨਾਲ ਰਹਿਮਤ ਦੀ, ਪਰ ਉਹ ਕਹਿੰਦੀ ਪਰਾਂ ਹੋ ਜਾ, ਮੈਂ ਉਹ ਚਲਾਉਣੀ ਤੂੰ ਛੱਡ ਦੇ ਭਰਾਵਾ, ਮੈਂ ਕਿਹਾ ਚੱਲ ਠੀਕ ਮੈਂ ਚੱਲ ਠੀਕ ਆ ਤੂੰ ਉਹ ਚਲਾ ਲਾ। ਅਤੇ ਬਸ ਇੱਦਾਂ ਛੋਟੀਆਂ ਛੋਟੀਆਂ ਖੇਡਾਂ ਵਾ, ਇੱਕ ਹੋਰ ਹੈਗੀ ਆ ਦੂਜੀ ਸਾਈਡ 'ਤੇ, ਉਹ ਵੀ ਤੁਹਾਨੂੰ ਵਿਖਾਲਦੇ ਹਾਂ, ਅਤੇ ਪਹਿਲਾਂ ਆਹ ਵਾਲੀ ਵੇਖ ਲਈਏ, ਇਹਦੇ ਤੋਂ ਬਾਅਦ ਫਿਰ ਦੂਸਰੀ ਸਾਈਡ 'ਤੇ ਇੱਕ ਹੋਰ ਲੱਗੀ ਆ, ਉਹਦੇ ਵਿੱਚ ਕਾਰ ਆ, ਕਾਰ ਨੂੰ ਵੀ ਆਪਾਂ ਭਜਾ ਸਕਦੇ ਹਾਂ, ਅਤੇ ਇਹ ਬਸ 5 ਕੁ ਮਿੰਟ ਦੀ ਲਈ ਆਪਾਂ ਨੂੰ ਮਿਲਦੀ ਆ, 5 ਮਿੰਟ ਦੇ ਵਿੱਚ ਵਿੱਚ ਹੀ ਆਪਾਂ ਇਹਨੂੰ ਯੂਜ਼ ਕਰਨਾ ਹੁੰਦਾ, ਫਿਰ ਆਟੋਮੈਟਿਕਲੀ ਇਹ ਬੰਦ ਹੋ ਜਾਂਦੀ ਹੈ, ਇੱਕੋ ਬੰਦਾ ਸਾਰੀਆਂ ਮਸ਼ੀਨਾਂ ਨੂੰ ਆਪਰੇਟ ਕਰੀ ਜਾਂਦਾ, ਅਤੇ ਬੜਾ ਵਧੀਆ ਇਹਨਾਂ ਨੇ ਸਿਸਟਮ ਬਣਾ ਕੇ ਰੱਖਿਆ ਇੱਥੇ, ਵੀ ਜਿਹੜਾ ਆਪਣੇ ਪੈਸੇ ਵੀ ਬਣਾਈ ਜਾਂਦੇ ਆ ਅਤੇ ਕੰਮ ਵੀ ਕਰੀ ਜਾਂਦੇ ਆ। ਅਤੇ ਉਹ ਤੋਂ ਬਾਅਦ ਆਹ ਇੱਕ ਟਰੈਕਟਰ ਆ, ਇਹ ਟਰੈਕਟਰ ਦੀ ਰਾਈਡ ਵੀ ਵਿੱਚ ਇਹੀ ਹੁੰਦੀ ਆ ਵੀ $5 ਦੇਣੇ ਆ, $5 ਦੇ ਵਿੱਚ ਵਿੱਚ ਵੀ ਤੁਹਾਨੂੰ ਨਾਲ ਇੱਕ ਰਾਈਡ ਫ੍ਰੀ ਮਿਲ ਜਾਂਦੀ ਆ। ਅਤੇ ਥੋੜ੍ਹਾ ਜਿਹਾ ਇੰਨਾ ਕੀ ਏਰੀਆ ਬਸ ਇੱਥੋਂ ਘੁਮਾ ਘੁਮਾ ਕੇ ਵਾਪਸ ਲੈ ਕੇ ਆਉਣਾ, ਅਤੇ ਇੰਨਾ ਕੀ ਸਾਰਾ ਇਹਦਾ ਕੰਮ ਹੁੰਦਾ। ਇਹ ਤੋਂ ਬਾਅਦ ਫਿਰ ਟਰੈਕਟਰ ਵਾਲੀ ਰਾਈਡ ਲੈ ਕੇ ਫਿਰ ਆਪਾਂ ਅੰਦਰ ਜਾਂਦੇ ਹਾਂ, ਅਤੇ ਅੰਦਰ ਤੁਹਾਨੂੰ ਲਾਸਟ ਦੇ ਉੱਤੇ ਸਾਰਿਆਂ ਨੂੰ ਇਹ ਜਾਨਵਰ ਵਿਖਾਉਂਦੇ ਆ, ਦੇਖੋ ਇਹ ਬਲੂ ਇੱਕ ਟੰਗ ਵਾਲਾ ਜਾਨਵਰ ਆ, ਆਮ ਹੀ ਨੋਰਮਲ ਲੋਕਾਂ ਦੇ ਘਰਾਂ 'ਚ ਬੈਕਯਾਰਡ 'ਚ ਮਿਲ ਜਾਂਦਾ, ਅਤੇ ਇਹ ਵਿਖਾਇਆ ਇਹਨਾਂ ਨੇ ਸਾਰੇ ਬੱਚਿਆਂ ਨੂੰ ਇਕੱਠੇ ਕਰਕੇ। ਫਿਰ ਉਸ ਤੋਂ ਬਾਅਦ ਹੋਰ ਇੱਕ ਦੋ ਜਾਨਵਰ ਸੀਗੇ, ਇੱਕ ਆਹ ਵਾ ਲੀਜ਼ਰਡ ਆ, ਇਹ ਵੀ ਕੁਛ ਨਹੀਂ ਕਹਿੰਦੀ, ਇਹਨੂੰ ਤੁਸੀਂ ਹੱਥ ਲਾ ਸਕਦੇ ਹੋ, ਬੱਚੇ ਵੇਖੋ ਛੋਟੇ ਛੋਟੇ ਹੱਥ ਲਾਉਂਦੇ ਪਏ ਆ। ਇਸ ਤੋਂ ਬਾਅਦ ਇੱਕ ਸੱਪ ਆ, ਸੱਪ ਵੀ ਤੁਹਾਨੂੰ ਵਿਖਾਲਦੇ ਹਾਂ, ਉਹ ਵੀ ਨਹੀਂ ਕੁਛ ਕਹਿੰਦਾ, ਉਹਨੂੰ ਵੀ ਸਾਰਿਆਂ ਨੂੰ ਹੱਥ ਲਵਾਉਂਦੇ ਬੱਚਿਆਂ ਨੂੰ। ਅਤੇ ਆਮ ਹੀ ਇਹ ਵਾਲੇ ਜਿਹੜੇ ਜਾਨਵਰ ਆ ਇਹ ਆਸਟ੍ਰੇਲੀਆ ਦੇ ਵਿੱਚ ਤੁਹਾਨੂੰ ਤੁਹਾਡੇ ਬੈਕਯਾਰਡ ਦੇ ਉੱਤੇ ਮਿਲ ਜਾਂਦੇ ਆ, ਅਤੇ ਉਹ ਵੇਖੋ ਸਾਰੇ ਛੋਟੇ ਬੱਚੇ ਸਾਰੇ ਹੱਥ ਲਾਉਂਦੇ ਪਏ ਆ, ਅਤੇ ਕੁਛ ਨਹੀਂ ਕਹਿੰਦੇ, ਜਾਨਵਰ ਬੜੇ ਪਿਆਰੇ ਆ। ਅਤੇ ਬਾਕੀ ਬਸ ਇਸੇ ਤਰੀਕੇ ਨਾਲ ਹੀ ਆ ਵੇਖੋ ਇੱਕ ਸੱਪ ਆ, ਇਹਨੂੰ ਵੀ ਹੱਥ ਲਵਾਉਂਦੇ ਆ, ਇਸੇ ਤਰੀਕੇ ਨਾਲ ਤੁਸੀਂ ਵੀ ਇੱਥੇ ਆ ਸਕਦੇ ਹਾਂ ਅਤੇ ਵਧੀਆ ਤਰੀਕੇ ਨਾਲ ਇੰਜੋਏ ਕਰ ਸਕਦੇ ਹਾਂ। ਫਾਰਮ ਬਨ ਨਾਮ ਦੀ ਜਗ੍ਹਾ ਉਹ, ਅਤੇ ਬਹੁਤ ਹੀ ਵਧੀਆ, ਇਹਦੇ ਨਾਲ ਹੀ ਬਸ ਹੁਣ ਐਂਡ ਕਰਦੇ ਹਾਂ, ਫਿਰ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ।